ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਣਾ ਰਹੇ ਹਾਂ ਜੀ ਆਪਾਂ ਮਿਲਕ ਕੇਕ ਮਾਈਕ੍ਰੋਵੇਵ ਦੇ ਵਿੱਚ। ਸੋ ਉਹਦੇ ਲਈ ਆਪਾਂ ਸਮਾਨ ਲਿਆ ਹੈਗਾ ਫੁੱਲ ਕਰੀਮ ਮਿਲਕ ਪਾਊਡਰ, ਤੇ ਆਹ ਵਾਲੀ ਕਰੀਮ ਲਈ ਆ, ਥਿਕ ਕਰੀਮ ਲਈ ਆ, ਐਂਡ ਆਪਾਂ ਸ਼ੂਗਰ ਲਈ ਆ। ਆਈਸਿੰਗ ਸ਼ੂਗਰ ਲੈ ਲਓ, ਕੋਈ ਵੀ ਸ਼ੂਗਰ ਲੈ ਲਓ, ਹੈ ਨਾ। ਅਤੇ ਪਹਿਲਾਂ ਆਪਾਂ ਕੀ ਕਰਾਂਗੇ, ਜਿੰਨਾ ਆਪਾਂ ਦੁੱਧ ਲਿਆ ਗਾ, ਮਿਲਕ ਪਾਊਡਰ ਲਿਆ ਗਾ, ਅਤੇ ਉਹ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਕਰੀਮ ਲੈਣੀ ਆ, ਅਤੇ ਸ਼ੂਗਰ ਤੁਸੀਂ ਆਪਦੇ ਟੇਸਟ ਅਕੋਰਡਿੰਗ ਲੈ ਸਕਦੇ ਹੋ। ਪਹਿਲਾਂ ਇਹਦੇ ਵਿੱਚ ਆਪਾਂ ਪਾ ਲਓ, ਬਾਉਲ ਲੈ ਲਓ ਇੱਕ, ਅਤੇ ਉਹਦੇ ਵਿੱਚ ਆਪਾਂ ਕਰੀਮ ਪਾ ਲਓ। ਇਹਦੇ 'ਚ ਸ਼ੂਗਰ ਐਡ ਕਰ ਲਓ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਤੁਸੀਂ ਇਹਦਾ ਮਿਕਸਚਰ ਵੇਖ ਸਕਦੇ ਹੋ ਵੀ ਕਿੱਦਾਂ ਲੱਗਦਾ ਤੁਹਾਨੂੰ। ਥੋੜ੍ਹਾ ਜਿਹਾ ਹਾਰਡ ਲੱਗਦਾ ਗਾ, ਥੋੜ੍ਹੀ ਜਿਹੀ ਕਰੀਮ ਐਡ ਕਰ ਸਕਦੇ ਹੋ। ਇਹ ਜ਼ਿਆਦਾ ਮਤਲਬ ਕਿ ਵੀ ਆਪਾਂ ਪਤਲਾ ਵੀ ਨਹੀਂ ਰੱਖਣਾ ਹੁੰਦਾ, ਨੋਰਮਲ ਹੀ ਰੱਖਣਾ ਹੁੰਦਾ। ਇੱਦਾਂ ਕਰਨਾ। ਇਸ ਤਰ੍ਹਾਂ ਹੋ ਜਾਣਾ। ਹੁਣ ਇਹਨੂੰ ਆਪਾਂ ਲਾ ਦਾਂਗੇ ਇਹਨੂੰ ਮਾਈਕ੍ਰੋਵੇਵ। ਪਹਿਲਾਂ ਆਪਾਂ ਮਿਲਾਵਾਂਗੇ ਇਹਨੂੰ 3 ਮਿੰਟ ਤੇ। ਤਿੰਨ ਮਿੰਟ ਬਾਅਦ ਜਦੋਂ ਹੋ ਗਿਆ ਫਿਰ ਆਪਾਂ ਇਹਨੂੰ ਖੋਲ੍ਹ ਕੇ ਵੇਖਾਂਗੇ। ਇਹਨੇ ਇੱਦਾਂ ਹੋ ਜਾਣਾ ਵਾ, ਅਤੇ ਇਹਦੇ ਵਿੱਚ ਫਿਰ ਇੱਦਾਂ ਮਾਰ ਦਿਓ। ਬਸ ਠੀਕ ਹੈ। ਇਹਨੂੰ ਫਿਰ ਆਪਾਂ ਲਾਵਾਂਗੇ, ਇਹਨੂੰ ਫਿਰ 3 ਮਿੰਟ 'ਤੇ ਲਾ ਦਾਂਗੇ। ਇੱਦਾਂ ਨੱਚਣ ਲੱਗ ਜੂਗੇ ਹੌਲੀ ਹੌਲੀ। ਵੈਸੇ ਇੱਦਾਂ ਕਿ ਆਲਮੋਸਟ ਰੈਡੀ ਆ, ਬਟ ਆਪਾਂ ਥੋੜ੍ਹਾ 2 ਮਿੰਟ 'ਤੇ ਹੋਰ ਲਾਵਾਂਗੇ ਇਹਨੂੰ। ਟੋਟਲ 3-6 ਮਿੰਟ ਹੋ ਗਏ ਨੇ ਨਾ। ਹੁਣ ਆਪਾਂ ਲਾਵਾਂਗੇ 2 ਮਿੰਟ 'ਤੇ। ਆਪਾਂ ਇਹਨੂੰ 2 ਮਿੰਟ ਤੋਂ ਪਹਿਲਾਂ ਇੱਕ ਵਾਰੀ ਚੈੱਕ ਕਰ ਲਾਂਗੇ ਵਿੱਚ ਦੀ ਓਪਨ ਕਰਕੇ। ਅਤੇ ਇਹਨੇ ਦੇਖੋ ਇੱਦਾਂ ਹੋ ਜਾਣੇ ਆ। ਤੁਸੀਂ ਇਹਨੂੰ ਕਿਰਾਂ ਖਾ ਕੇ ਵੀ ਟਰਾਈ ਕਰ ਸਕਦੇ ਹੋ। ਸ਼ੂਗਰ ਪਤਾ ਲੱਗ ਜਾਂਦੀ, ਜੇ ਤੁਹਾਨੂੰ ਲੱਗੂ ਘੱਟ ਆ ਤਾਂ ਉਹਦੇ ਵਿੱਚ ਐਡ ਕਰ ਸਕਦੇ ਹੋ। ਹੁਣੇ ਥੋੜ੍ਹਾ ਜਿਹਾ ਟਾਈਮ ਹੋਰ ਲਾ ਦਿੰਦੇ ਇਹਨੂੰ। ਚਲੋ ਜੀ, ਸਾਡਾ ਮਿਲਕ ਕੇਕ ਇਜ਼ ਰੈਡੀ। ਸੋ ਨਾਓ ਹੁਣ ਇਹਨੂੰ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਘਿਓ ਲਾਇਆ ਸੀ ਆਪਾਂ ਥਾਲ ਦੇ ਵਿੱਚ, ਪਲੇਟ ਦੇ ਵਿੱਚ ਲਾ ਲਿਆ ਘਿਓ। ਅਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਕੱਢ ਲਾਂਗੇ। ਮਾਮਾ ਚੱਕੋ ਜੀ, ਲੱਗਦਾ ਤੁਹਾਨੂੰ ਮਿਲਕ ਕੇਕ। ਇਹਨੂੰ ਸਪਰੈਡ ਕਰ ਲਓ ਇੱਦਾਂ। ਕਰੀਮ ਪਾਈ ਸੀ ਅਤੇ ਉਸ ਕਰਕੇ ਉਹਨੇ ਘਿਓ ਛੱਡਦਾ। ਘਿਓ ਐਕਸਟਰਾ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਹੈ। ਤੁਸੀਂ ਪਹਿਲਾਂ ਥੋੜ੍ਹਾ ਟਰਾਈ ਕਰ ਸਕਦੇ ਹੋ। ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ ਫ੍ਰੀਜ਼ਰ 'ਚ। ਫਿਰ ਉਸ ਤੋਂ ਬਾਅਦ ਇਹਦੀਆਂ ਆਪਾਂ ਟਿੱਕੀਆਂ ਬਣਾ ਲਾਂਗੇ।
ਸੋ ਆਈ ਥਿੰਕ ਇਹ 6-7 ਮਿੰਟ ਦੇ ਵਿੱਚ ਰੈਡੀ ਹੋ ਜਾਂਦਾ ਮਾਈਕ੍ਰੋ ਦੇ ਵਿੱਚ। ਤੇ ਇਹਦੇ ਲਈ ਜਸਟ ਆਪਾਂ ਨੂੰ 3 ਚੀਜ਼ਾਂ ਹੀ ਚਾਹੀਦੀਆਂ ਹੁੰਦੀਆਂ ਨੇ, ਕਰੀਮ, ਫੁੱਲ ਕਰੀਮ ਮਿਲਕ ਪਾਊਡਰ ਐਂਡ ਸ਼ੂਗਰ। ਚਲੋ ਹੁਣ ਤੁਹਾਨੂੰ ਦਿਖਾਵਾਂਗੇ ਬਾਅਦ 'ਚ ਜਦੋਂ ਇਹ ਠੰਡਾ ਹੋ ਗਿਆ ਤੇ ਇਹਦੀਆਂ ਟਿੱਕੀਆਂ। ਹਾਂ ਦੇਖੋ ਜੀ, ਹੁਣ ਅਸੀਂ ਮੈਨੂੰ ਟੱਕ ਲਾ ਲਈ ਸੀ, ਫਰਿੱਜ 'ਚੋਂ ਕੱਢਿਆ ਗਾ, ਤੁਹਾਨੂੰ ਮੈਂ ਦਿਖਾਉਂਦੀ ਚੱਕ ਕੇ। ਇੱਦਾਂ ਸੌਫਟ ਬਣ ਜਾਣਾ ਇਹ। ਇਹ ਹੁਣ ਮੈਂ ਖਾਊਂਗੀ। ਸੋ ਪਲੀਜ਼ ਤੁਸੀਂ ਵੀ ਟਰਾਈ ਕਰਨਾ ਮਿਲਕ ਕੇਕ, ਤੇ ਬਹੁਤ ਸੌਖਾ ਗਾ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।